रहमान रहीम। अस्सलाम वालेकुम, क्या हाल मेरे बहन भाइयों। अलहमदुलिल्लाह असी ठीक हाँ, उम्मीद है कि तुसी ठीक हो। सो अज असी आए हैं नवी जगह ते, नवी जगह बहुत प्यारी। किस दिन असी अगे ही आंदे से पहले ते इत्थे जड़ना सुख आंदी आई ते अज जड़ना काफ़ी ज़्यादा पानी आया होया। अस्सलाम वालेकुम जी, क्या हाल मेरे बहन भाइयों। काफी अमी पानी आ गया। हाँ जी, काफ़ी ज़्यादा पानी आ गया ना, ते असी आख्या अज असी आपदे प्यारे वीवरां नू विखा देवीए भी साड़ी जेड़ा नज़दीक दरिया लगता है ना उन्दे विच काफ़ी ज़्यादा फ्लड आया होया है। रावी ते जेड़ी इत्थे फसलां बीजी हुई ना लोगों दियाँ वह सारियां भी बुड़ चुकियां। ते असी आख्या अज असी आपदे प्यारे वीवरां नू नवा माहौल शेयर करने आए, ये तो काफ़ी पानी ज़्यादा आ गया। एक बार आ के लाए गए ये नाले जड़ना काफ़ी ज़्यादा छाड़े भरे हुए। अस्सलाम वालेकुम, क्या हाल मेरे बहन भाइयों। तो अज जो तुहानू असीं विखावन वाले हाँ जी नवा नवा माहौल। तुहानू पता है कि अगे तुहानू अम्मी होरी माहौल विखा भी दिता है और दस भी दिता है और बड़ा ठंडा दिन बने हुआ, हवा काफ़ी ज़्यादा गुली हुई है ते माशाल्लाह दरख्त हल्दे हल्दे बहुत सोहने और खूबसूरत लग रहे हैं। भाई सलीम ते मैं ते अज अम्मी असी घूमन फिरन आए वधे हैं। कल जड़ना असी कल वैसे घूमे फिरे तो असं कल असी शहर वध रहे हैं तो उत्थे वध रहे हैं। असी आख्या चलो अज असी इठाड़ दा इलाका फिर लीए ते बाकी जना इत्थे असी पहुंचे हैं। अम्मी जी तुम दसी है ना सारी दसी गल बई साढ़े जड़े हेठले हेठले जगह हैं ना वो जड़िया वेलिया वो सारिया बिज चुकी हैं। दरिया इतने नज़दीक है तो पर चढ़िया तो फिर ना काफ़ी ज़्यादा जगह बुड़ गई अगलिया फसलों तो इतने कोई ना ते बई बाकी लकड़ी वगैरह हैं वो सारिया बुड़ गई। तो इधरली साइड तो अम्मी होरी आए हुए खूबसूरत सूरज भी निकले हुए है। सुनाओ अम्मी कैसा माहौल लगा। काफी अच्छा माहौल है। हाँ जी बाहर बंदा आ जावे ता सेहत अच्छी रहती है क्योंकि बाहर दी हवा लगती है, खुला माहौल होता है। ते घर तो बंदा सारे पर हवेली रहा है, हवा ही नहीं लगती। ते बिजली दा बिजली होंगी है, पखे चलते हैं, पखे की तो हवा ही गर्म लगती है। हाँ जी ते मोटर नाल गर्म हो जड़ना गई आ चुका है कवा, ये भाई कवा ही सामने काफी ज्यादा शोर मचा रहे। कौन आ गया। ते कदे कदे असी ना इत्थे आके रेसिपी तैयार करेंदे आसे ते कवे नहीं पेंदे आसे। हाँ ते जी अज असी कोई चीज भी वो नहीं आंदी, जगह भी बुड़ गई। वो जगह ही बुड़ गई है, उस पासे जा भी नहीं सकींदा, काफी ज्यादा पानी पानी आया होया। हाँ जी ते इत्थे जेहड़ी ना ये वाली सुक्की सुक्की जगह ते असी चल सकते हैं और इधर जेहड़ी साइड ते लकड़ी तुहानू दिस रही है ना इन्हां लकड़ी दे विच पानी खला तुहानू दिस भी रिहा सी बाकी ते ये नाल नाला है। तुसी चेक करो बादल ही काफी प्यारे प्यारे आयो हाँ इधरली जी साइड अलू जिवें कपाह होंदी है। हाँ जी इधर तुसी चेक करो सारे प्यारे प्यारे बादल आए हो बड़े खूबसूरत। सलीम जिथे आप इतने वधे हैं ना हूँ आके घूम हाँ जी फिर रहे हैं, इतने भला केड़ी चीज बीजी हुई आई? इत्थे दवा मूलियां ते गोंगलू ते मुंगरे बीजे हो जान। ए पहले सलीम गाल कर रहा, मुंगरे और मूलियां सलजम ही बीजे हुए हैं, उस तो बाद जड़ना बीजी हुई आई मूंगी। ऐ प्यारे वीवर मुंगरिया दा ते गोंगलों दा बीज मेरे ख्याल तुसी वेख रहे हो इस वेले। हाँ जी, वो बिच बी रह जाता है ना, तो जिस टाइम सैलाब आया ना चंगा तो वो सारा भी ਇਹ बी। ਗੋਹੇ ਹੁਣ ਦਰਿਆ ਨਾ ਵੀ ਕਾਟ ਛੱਡੀ ਬਾਬੇ ਖਾਦ ਕੀ ਜਾ। हाँ जी,
ਤੇ ਇਹ ਜਿਹੜਾ ਅੱਛੀ ਤਰ੍ਹਾਂ ਜ਼ਮੀਨ ਬਣ ਗਈ ਹੈ, ਰਿੱਝ ਵੀ ਗਈ ਹੈ, ਤੇ ਇੱਥੇ ਕਿਹੜੀ ਚੀਜ਼ ਹੁਣ ਬਿਜਾਈ ਆਉਣੀ ਹੈ ਸਰਦੀ ਦੇ ਵਿੱਚ? ਲੋ ਸ਼ਲਜਮ ਨਹੀਂ ਹੋਣੇ, ਤਰਬੂਜ਼ ਬਿਜਾਈ ਆਉਂਦੇ ਨੇ ਇੱਥੇ। ਹਾਂਜੀ, ਆਪਾਂ ਹੀ ਸ਼ਲਜਮ ਵੀ ਬੀਜੇ ਸਾਂ, ਮੂਲੀਆਂ ਵੀ, ਤੇ ਇੱਥੇ ਬਿਜਾਈ ਉਸ ਨੂੰ ਤਰਬੂਜ਼। ਤੁਹਾਨੂੰ ਕਿਵੇਂ ਪਤਾ? ਮਾਲਕਾ ਦੀ ਮਰਜ਼ੀ, ਭਾਵੇਂ ਜਿਹੀ ਸ਼ਗਰ ਦੇਣ, ਤੁਸੀਂ ਐਵੇਂ ਆਖ ਕੇ ਜਾਂਦੇ ਨੇ ਤਰਬੂਜ਼। ਸਾਨੂੰ ਪਤਾ ਹੈ ਨਾ, ਤੇ ਕੁਛ ਪਿਆਰੇ ਵਿਵਰਾਂ ਦਾ ਮੈਸੇਜ ਆਇਆ ਸੀ ਕਿ ਸਲੀਮ ਤੇ ਬੱਗੀ ਨੂੰ ਤੁਸੀਂ ਨਹੀਂ ਪੜਾਇਆ, ਕਿਉਂਕਿ ਮੈਂ ਦੱਸ ਰਹੀ ਹਾਂ ਨਾ ਵੀ ਇਸ ਜ਼ਮੀਨ ਦੇ ਵਿੱਚ ਤਰਬੂਜ਼ ਬਿਜਾਈ ਹੁੰਦੇ ਹਨ। ਇਸ ਤਰ੍ਹਾਂ ਵੀ ਅਸੀਂ ਮਿਹਨਤ ਮਜ਼ਦੂਰੀ ਕਰਦੇ ਹਾਂ ਅਸੀਂ ਦਰਿਆ ਦੇ ਲਾਗੇ ਲਾਗੇ, ਕਿਉਂਕਿ ਇਹ ਜ਼ਮੀਨ ਮਿਲਦੀ ਆਈ 5-6 ਹਜ਼ਾਰ ਤੋਂ ਕਿੱਲਾ ਠੇਕੇ 'ਤੇ। ਹੁਣ ਅਸੀਂ ਇਹ ਲਾ ਲੈਂਦੇ ਹਾਂ, ਅਸੀਂ ਆਪਦੀ ਮਿਹਨਤ ਮਜ਼ਦੂਰੀ ਕਰਦੇ ਹਾਂ, ਸਬਜ਼ੀ ਬੀਜਦੇ ਹਾਂ ਅਸੀਂ, ਅਤੇ ਇਵੇਂ ਰਹਿੰਦੇ ਅਸੀਂ, ਕਦੀ ਕਿਦਾਈ ਸਾਲ ਗੱਤਣਾ, ਕਦੀ ਕਿਦਾਈ ਗੱਤਣਾ, ਅਤੇ ਨਾਲ ਜੇ ਸਲੀਮ ਹੋਇਆ ਇਹਨਾਂ, ਅਤੇ ਸਲੀਮ ਬਿਮਾਰ ਹੋ ਗਿਆ ਏ, ਅਤੇ 8 ਸਾਲਾਂ ਬਾਅਦ ਸਲੀਮ ਦੀ ਤਬੀਅਤ ਠੀਕ ਹੋਈ ਆਏ, ਅਤੇ ਸਲੀਮ ਵੱਡਾ ਹੋ ਗਿਆ, ਨਾ ਪੜਿਆ ਨਾ ਬੱਗੀ ਪੜਿਆ, ਕਿਉਂਕਿ ਅਸੀਂ ਆਪਣੀ ਪੂਰੀ ਸੂਰੀ ਵਾਲੇ ਅਸੀਂ ਅਤੇ ਆਪਦੀ ਮਿਹਨਤ ਮਜ਼ਦੂਰੀ ਕਰਦੇ ਅਸੀਂ, ਅਤੇ ਇਸ ਵਜ੍ਹਾ ਤੋਂ ਨਾ ਪੜਾ ਸਕਿਆ ਅਸੀਂ, ਅਤੇ ਨਾਲ ਫਿਸ਼ ਫੜਨੀਆਂ, ਮੱਛੀਆਂ ਫੜਨੀਆਂ, ਵੀ ਮਾੜੇ ਡੰਗ ਆਣਾ, ਅਤੇ ਮਸੇ ਆਪਦੀ ਮਿਹਨਤ ਮਜ਼ਦੂਰੀ ਕਰਦੇ ਅਸੀਂ ਕੱਟ ਚ ਲੈਂਦੇ ਅਸੀਂ, ਅਤੇ ਹੁਣ ਅਸੀਂ ਚੱਲਦੇ ਹਾਂ ਘੁੰਮਦੇ ਫਿਰਦੇ ਹਾਂ, ਨਾਲ ਆਪਦੇ ਪਿਆਰੇ ਵਿਵਰਾਂ ਨੂੰ ਸ਼ੇਅਰ ਕਰੇ ਸਾਂ, ਅਤੇ ਨਾਲ ਜਿਹੜਾ ਪਾਣੀ ਕਿਦਾਂ ਰੁੱਕ ਹੋਇਆ ਬੱਗੀ। ਹਾਂਜੀ, ਜਿੱਥੇ ਨਵੀਂ ਨਵੀਂ ਜਗ੍ਹਾ ਨਾ ਉੱਥੇ ਪਾਣੀ ਰੁੱਕ ਹੋਇਆ, ਅਤੇ ਨਾਲ ਉਤਲੀ ਸੜਲ ਹੈ ਜਿਹਦੇ ਦਿਸ ਰਹਿਣਾ ਜੰਗਲ, ਬਈ ਝਾੜੀਆਂ ਕਾਫੀ ਜ਼ਿਆਦਾ ਹਨ, ਇਸ ਤੋਂ ਉੱਤਾਂ ਬੱਸੋਂ ਵੀ ਹੈ, ਕਾਫੀ ਗਾਰ ਲੋਕ ਰਹਿੰਦੇ ਨੇ, ਅਤੇ ਇਹ ਝਾੜੀਆਂ ਕਾਫੀ ਪਿਆਰੀਆਂ ਲੱਗ ਰਹੀਆਂ ਹਨ, ਅਤੇ ਅੱਜ ਜਿਹੜਾ ਬਾਦਲ ਹੀ ਕਾਫੀ ਜ਼ਿਆਦਾ ਆਏ ਹੋਏ ਨੇ, ਅਤੇ ਬਾਰਿਸ਼ ਤਾਂ ਨਹੀਂ ਆਈ। ਅਤੇ ਜਿਹੜੀ ਅੰਮੀ ਤੁਹਾਨੂੰ ਦੱਸ ਰਹੀ ਨਾ ਵੀ ਇਹ ਵਾਲੀ ਜਗ੍ਹਾ, ਇਹ ਜਗ੍ਹਾ ਕਾਫੀ ਉੱਚੀ, ਇੱਥੇ ਪਾਣੀ ਨਹੀਂ ਚੜਦਾ, ਇਸ ਵਜ੍ਹਾ ਤੋਂ ਜਿਹੜੀ ਹੇਠਲੀ ਜਗ੍ਹਾ ਨਾ ਉਹ ਤਾਂ ਆਪਾਂ ਨੂੰ ਪਤਾ ਹੈ ਕਿ ਬਿਜਣੀ ਆਈ, ਅਤੇ ਇਹ ਸਾਰਾ ਰਸਤੇ ਦੇ ਉੱਤੇ ਪਾਣੀ ਖਲਾਏ, ਅਤੇ ਜਿੱਥੇ ਜਿੱਥੇ ਲੋਕਾਂ ਦੀਆਂ ਫਸਲਾਂ ਇੱਥੇ ਆਈ ਮੂੰਗੀ, ਮੂੰਗੀ ਅਗਲਿਆਂ ਵਟਾ ਲਈ, ਜਲਦੀ ਜਲਦੀ ਉਹਨਾਂ ਨੂੰ ਫਾਇਦਾ ਹੋ ਗਿਆ, ਚਲੋ ਇੱਥੇ ਜ਼ਮੀਨ ਚੰਗਾ ਰੇਜ ਸੀ ਨਾ ਮੈਂ। ਹਾਂਜੀ, ਮੂੰਗੀ ਬੁੱਢੀ ਤਾਂ ਨਹੀਂ, ਵਢੀ ਗਈ ਆ ਪਹਿਲੇ। ਹਾਂਜੀ, ਪਹਿਲੇ ਵਢੀ ਗਈ ਨਾ, ਕਿਉਂਕਿ ਪਹਿਲੇ ਮਾਈਆਂ ਚੁਣਾਈ ਕਰਦੀਆਂ ਹਨ ਇੱਕ ਇੱਕ ਫਲੀ, ਅਤੇ ਜਿਸ ਟਾਈਮ ਹੁਣ ਦੇ ਦੌਰ ਵਿੱਚ ਆ ਕੇ ਨਾ ਥਰੈਸ਼ਰਾਂ ਆ ਗਏ, ਲੋਕ ਜਿਹੜੇ ਨਾ ਹਾਂਜੀ ਵੜ ਵੜ ਤੇ ਸੱਟ ਦਿੰਦੇ ਹਨ, ਜਿਸ ਟਾਈਮ ਸੁੱਕ ਜਾਂਦੀ ਉਹਲੇ ਮਸ਼ੀਨ ਲਾ ਦਿੰਦੇ। ਹਾਂਜੀ, ਤੇ ਅਸੀਂ ਜਿਹੜਾ ਜੁੱਤੀਆਂ ਲਾ ਦਿੱਤੀਆਂ ਨੀ ਸ਼ੂਜ਼, ਤੇ ਅੰਮੀ ਵੀ ਲਾ ਦਿੱਤੀਆਂ, ਤੇ ਉਹ ਕਿਹੜੀ ਵਜ੍ਹਾ ਤੋਂ ਲਾਈਆਂ ਨੇ? ਇਹ ਕੁਛ ਇਹ ਕਿਸੇ ਦੇ ਨਾਲ ਅੰਮੀ ਸ਼ਾਦੀ ਆਈ, ਤੇ ਅਗਲੀਆਂ ਛੁਰਲੀਆਂ ਛੱਡੀਆਂ ਖੁੱਲੇ ਮਾਹੌਲ ਦੇ ਵਿੱਚ, ਖੁੱਲੇ ਮਾਹੌਲ ਛੱਡੀਆਂ ਨੇ। ਹਾਂਜੀ, ਤੇ ਉਹ ਪਈਆਂ ਆਈਆਂ, ਇਹ ਲੋੜ ਕੇ ਆਈਏ। ਹਾਂਜੀ, ਲੋੜ ਕੇ ਆਈਏ। ਹਾਂਜੀ, ਮੈਂ ਤਾਂ ਇਤਨਾ ਖੋਬਾ ਤਾਂ ਨਹੀਂ ਹੈ ਸਲੇ ਬੱਗੀ, ਖੋਬਾ ਇਹ ਬਸ ਜੁੱਤੀਆਂ ਤਾਂ ਜ਼ਿਆਦਾ ਲੱਗ ਜਾਣਾ, ਆਪਣੇ ਪੈਰ ਨਾਲ ਤਾਂ ਨਹੀਂ ਲੱਗਦਾ ਪਿਆ, ਜ਼ਿਆਦਾ ਆਪਣੇ ਸ਼ੂਜ਼ ਉੱਤੇ ਲੱਗ ਜਾਣੇ ਤਾਂ ਵਜ੍ਹਾ ਤੋਂ, ਅਤੇ ਇੱਥੇ ਖੋਬਾ ਕਾਫੀ ਜ਼ਿਆਦਾ, ਅਤੇ ਇੱਕ ਚੀਜ਼ ਮੈਨੂੰ ਮਿਲੀ, ਉਹ ਕਿਹੜੀ ਚੀਜ਼ ਮਿਲੀ ਨਹੀਂ, ਉਹਦਾ ਰਸਤਾ ਮਿਲਿਆ, ਉਹ ਕਿਹੜੀ ਚੀਜ਼ ਹੈ ਉਹ ਤੁਹਾਨੂੰ ਮੈਂ ਵਿਖਾ ਦਿੰਦਾ। ਅਤੇ ਮੇਰੇ ਵਾਰ ਤੁਹਾਨੂੰ ਮੈਂ ਵਿਖਾਇਆ ਇੱਕ ਕਛਵਾ, ਅਗਲੇ ਦਿਨ ਪਿਛਲੀਆਂ ਵੀਡੀਓ ਦੇ ਵਿੱਚ ਇਹ ਕਛਵੇ ਦੇ ਜਿਹੜਾ ਨਾ ਹੇ ਲਕੀਰਾ ਰਸਤਾ, ਇਹ ਜਿਹੜਾ ਆਪਣਾ ਤੁਰਦਾ, ਇਹਦਾ ਜਿਹੜਾ ਕਾਫੀ ਤੁਹਾਨੂੰ ਪਤਾ ਹੈ ਕਿ ਜਿਸ ਟਾਈਮ ਤੁਰਦਾ ਹੈ ਵਜ਼ਨ ਵੀ ਇਹਦਾ ਕਾਫੀ ਜ਼ਿਆਦਾ, ਫਿਰ ਰਗੜੀ ਕੇ ਤੁਰਦਾ, ਅਤੇ ਬਾਕੀ ਅੰਮੀ ਹੋਰੀ ਅੱਗਾਂ ਚਲੇ ਗਏ, ਇੱਦਾਂ ਪਾਣੀ ਖਲਾ, ਇਹ ਤੁਸੀਂ ਚੈੱਕ ਕਰ ਸੋ, ਜੁੱਤੀਆਂ ਤਾਂ ਰੱਬੀ ਲਾ ਦਿੱਤੀਆਂ, ਕੱਪੜੇ ਨਾ ਖਰਾਬ ਹੋ ਜਾਵਣ, ਬਾਕੀ ਅਸੀਂ ਕੱਪੜੇ ਬਾਈ ਸਲੀਮ ਨਾ ਨੂ ਕੇ ਪਾਏ, ਮੈਂ ਹੀ ਪਾਇਆ ਹਾਂ, ਪਹਿਲਾਂ ਚੈੱਕ ਕਰ ਲਈਏ ਸ਼ਹਿਰ। ਅਤੇ ਮੇਰੇ ਵਾਰ ਜਿਹੜਾ ਪਾਣੀ ਹੈ ਤਾਂ ਵੈਸੇ ਠੰਡਾ, ਅਤੇ ਖੋਬਾ ਕਾਫੀ ਜ਼ਿਆਦਾ ਹੈ,
ਤੇ ਚਲਦੇ ਪਏ ਆ ਅੱਗਾ, ਅਗਲਾ ਮਾਹੌਲ ਸ਼ੇਅਰ ਕਰੇ ਨੇ। ਮੋਟਰਸਾਈਕਲ ਸਾਡਾ ਖਲਾ ਜੀ ਰਸਤੇ ਤੇ ਇੱਥੇ ਤਾਂ ਆ ਨਹੀਂ ਸਕਦਾ, ਤੇ ਪਹਿਲੇ ਤਾਂ ਆ ਜਾਂਦਾ ਹੀ ਤੇ ਹੁਣ ਨਹੀਂ ਆ ਸਕਦਾ। ਹਾਂਜੀ ਪਹਿਲੇ ਆ ਜਾਂਦਾ ਹੀ, ਪਹਿਲੇ ਇਹ ਰਸਤਾ ਇਹ ਜਿਹੜੇ ਰਸਤੇ ਤੇ ਪਾਣੀ ਖਲਾ ਹੈ, ਤੇ ਆ ਜਾ ਮੰਮੀ ਤੁਹਾਨੂੰ ਅਗਲਾ ਮਾਹੌਲ ਸ਼ੇਅਰ ਕਰ ਰਿਹਾ ਵਾਂ। ਅਗਲਾ ਮਾਹੌਲ ਹੀ ਸ਼ੇਅਰ ਕਰਨਾ ਤੇ ਨਾਲ ਤੁਸੀਂ ਵੇਖ ਰਹੇ ਸੋ ਬਾਲਾਂ ਦੀ ਸ਼ੂਜ਼ ਆਇਆ, ਕਿਸੇ ਬੱਚੇ ਦਾ ਸ਼ੂਜ਼ ਜਿਹੜਾ ਦਰਿਆ ਦੇ ਵਿੱਚ ਲੋੜ ਕੇ ਆਇਆ। ਹਾਂਜੀ ਇਹਦੇ ਵਾਰ ਸਾਡਾ ਜਿਹੜਾ ਪਲੈਨ ਬਦਲ ਚੁੱਕਾ, ਕਿਉਂਕਿ ਅੱਗਾਂ ਹਾਈ ਪਾਣੀ ਜ਼ਿਆਦਾ, ਅਸੀਂ ਆਖੇ ਜਿਹੜਾ ਜ਼ਿਆਦਾ ਅੱਗਾਂ ਵੀ ਨਹੀਂ ਜਾਂਦੇ, ਆਪਣੇ ਪਿਆਰੇ ਵਿਵਰਨ ਨਹੀਂ ਵਿਖਾਈਆਂ, ਕਿਉਂਕਿ ਅੱਗੋਂ ਪਾਣੀ ਬਹੁਤ ਜ਼ਿਆਦਾ, ਅੱਗੋਂ ਨਲੇ ਨੇ ਅਤੇ ਨਲੇ 'ਚ ਤੁਹਾਨੂੰ ਪਤਾ ਹੈ ਕਿ ਨਲੇ ਟੱਪਣ ਲਈ ਪਾਣੀ ਕਾਫੀ ਜ਼ਿਆਦਾ ਡੁੱਗਣ ਦੇ ਦਿੱਲੀ ਸਾਈਡ 'ਤੇ। ਬਾਈ ਸਲੀਮ ਵੀ ਆ ਚੁੱਕਾ, ਬਾਈ ਸਲੀਮ ਇੱਥੇ ਆਓ। ਬਾਈ ਸਲੀਮ ਪਲੈਨ ਬਦਲ ਚੁੱਕਾ ਕਿ ਨਹੀਂ? ਹਾਂਜੀ ਹਾਂਜੀ, ਅਤੇ ਹੁਣ ਅਸੀਂ ਜਾ ਰਹੇ ਹਾਂ ਵਾਪਸੀ, ਵਾਪਸੀ ਦੇ ਵਿੱਚ ਜਿਹੜਾ ਜਿਹੜਾ ਮਾਹੌਲ ਹੋਇਆ ਆਪਣੇ ਵੀਵਰਾਂ ਨੂੰ ਜ਼ਰੂਰ ਨਾਲ ਨਾਲ ਸ਼ੇਅਰ ਕਰ ਦਿੰਦੇ ਜਿਸਾਂ, ਅਤੇ ਬਾਕੀ ਚੱਲਦੇ ਹਾਂ ਅਸੀਂ ਜਿਹੜੀ ਪਿੱਛੇ ਜਾੜੀਆਂ ਖਲੀਆਂ ਨਾ ਉੱਥੇ। ਹੁਣ ਚੱਲਦੇ ਪਏ ਜੀ ਅੱਗਾਂ, ਅਤੇ ਬਾਈ ਸਲੀਮ ਇਧਰਲੀ ਸਾਈਡ 'ਤੇ ਵਧਾ, ਬਾਈ ਸਲੀਮ ਪਰਲੀ ਸਾਈਡ 'ਤੇ ਨਲਾ ਨੇ, ਉਹ ਅੰਮੀ ਹੋਰੀ ਪਿੱਛੇ ਪਿੱਛੇ ਆ ਰਹੇ ਹਨ। ਅੰਮੀ ਹੋਰੀ ਅੱਗਾਂ ਚਲੇ ਗਏ, ਅੰਮੀ ਹੋਰੇ ਰੋਕੇ ਵੀ ਤੁਸੀਂ ਅੱਗਾਂ ਨਾ ਜਾਓ, ਪਾਣੀ ਡੂੰਘਾ। ਅਤੇ ਅਸੀਂ ਚੱਲਦੇ ਪਏ, ਸੂਰਜ ਤੁਸੀਂ ਚੈੱਕ ਕਰ ਰਹੇ ਹੋ, ਦੋ ਮਲੂਮ ਹੋ ਰਹੇ ਹਨ ਤੁਹਾਨੂੰ, ਇੱਕ ਪਾਣੀ ਦੇ ਵਿੱਚ ਅਤੇ ਇੱਕ ਜਿਹੜਾ ਉੱਤੋਂ ਨਜ਼ਰ ਆ ਰਿਹਾ, ਕਿਉਂਕਿ ਉਹਦੀ ਚਮਕ ਜ਼ਿਆਦੀ ਇੱਥੇ ਕਾਫੀ ਜ਼ਿਆਦਾ ਖੁੱਬ ਹੈ, ਪੈਰ ਵੀ ਕਾਫੀ ਜ਼ਿਆਦਾ ਖਰਾਬ ਹੋ ਜਾਣ। ਚੱਲਦੇ ਹਾਂ ਨਲਕੇ 'ਤੇ, ਪਹਿਲੇ ਪੈਰ ਧੋਨੇ ਆ ਅਤੇ ਫਿਰ ਅੱਗਾਂ ਚੱਲਦੇ ਹਾਂ। ਇੱਥੇ ਇਹ ਲਈਏ, ਇਹ ਵਾਲੀ ਲਈ ਦਾ ਲਈ ਦੀਆਂ ਸੋਟੀਆਂ ਹਰਸ਼ਾ, ਝਾੜੂ ਵੀ ਬਣਦਾ, ਟੋਕਰੇ ਵੀ ਬਣਦੇ, ਬੜੀਆਂ ਬੜੀਆਂ ਚੀਜ਼ਾਂ ਬਣਦੀਆਂ, ਟੋਕਰੀਆਂ ਬਣਦੀਆਂ। ਇਹ ਇਤਨੀ ਕਾਫੀ ਜ਼ਿਆਦਾ ਪੱਕੀ ਲੱਕੜ ਹੁੰਦੀ, ਇਹ ਵੀ ਪਿਆ ਇੱਕ ਸ਼ੂਜ਼, ਦੋ ਪੌਲੇ ਪੈਣ, ਇੱਕ ਉੱਥੇ ਕਿੱਥੇ। ਅਤੇ ਚੱਲਦੇ ਪਏ ਜੀ ਅੱਗਾਂ, ਅਤੇ ਬਾਈ ਸਲੀਮ ਹੋਰੀ ਦੇ ਵਧਣ ਜੀ ਖੋਬੇ ਦੇ ਵਿੱਚ, ਅਤੇ ਅੰਮੀ ਹੋਰੀ ਦੇ ਖੋਬੇ ਦੇ ਵਿੱਚ ਵਧਣ। ਨਿੱਕਿਓ ਤਾਂ ਖੇਡਦੇ ਸਣਾ, ਹਾਂਜੀ ਦਰਿਆ ਦੀ ਚੀਜ਼ਾਂ ਚੁਗਣੀਆਂ, ਹਾਂਜੀ ਇਹੋ ਜਿਹੀ ਚੀਜ਼ਾਂ, ਹਾਂਜੀ ਉਹ ਚੀਜ਼ਾਂ ਹੁਣ ਆਪਾਂ ਨੂੰ ਇੱਥੇ ਨਹੀਂ ਮਿਲਦੀਆਂ, ਉਹ ਪਹਿਲੇ ਪਹਿਲੇ ਮਿਲਦੀਆਂ, ਹੁਣ ਨਹੀਂ ਮਿਲਦੀਆਂ। ਆ ਪਹੁੰਚਿਆ ਜੁੱਤੀਆਂ ਕੋਲ, ਇਹ ਪਈਆਂ ਜੁੱਤੀਆਂ ਆਪੋ ਆਪ ਦੀਆਂ, ਬਾਈ ਸਲੀਮ ਜੁੱਤੀਆਂ ਚਾਹੋ ਅਤੇ ਚੱਲੋ ਨਲਕੇ 'ਤੇ, ਨਲਕਾ ਨਜ਼ਦੀਕ ਔਰ ਪਹਿਨੇ ਆ ਅੰਮੀ ਵਾਲੀ ਪਿੱਛਾ ਵਧੇ, ਅਤੇ ਆਪੋ ਆਪ ਦੀਆਂ ਜੁੱਤੀਆਂ ਹਰ ਕੋਈ ਚਾਹ ਰਿਹਾ, ਅੰਮੀ ਵੀ ਆ ਰਹੀ ਹੈ ਅਤੇ ਮੈਂ ਆਪ ਚਾਹ ਲਈ, ਬਾਈ ਸਲੀਮ ਹੁੰਦੇ ਤੁਸੀਂ ਚੈੱਕ ਕਰ ਸੋ ਚਾਹ ਕੇ ਜਾ ਰਿਹਾ, ਅਤੇ ਅੰਮੀ ਆ ਜਾਓ ਫਿਰ ਅਸੀਂ ਨਲਕੇ 'ਤੇ ਜਲ ਕੇ ਦੋਨੇ ਆ ਪੈਓ। ਅਤੇ ਅੰਮੀ ਹੋਰੀ ਆ ਰਹੇ, ਇਹ ਥੱਲਾ ਕਾਫੀ ਜ਼ਿਆਦਾ ਪਾਣੀ ਚਾੜ ਕੇ ਸਾਰਾ ਗਿਆ ਜੀ, ਸੁੱਕ। ਇਹ ਕਿਹੜੀ ਚੀਜ਼ ਦਾ ਬੀਜ ਹੈ? ਉਸ ਚੀਜ਼ ਦਾ ਬੀਜ ਛੋਟੇ ਛੋਟੇ ਜਿਹੜੇ ਪੌਦੇ ਹੋਏ ਖਲੇ, ਇਹ ਤਾਂ ਮੁਰਗੀ ਹੈ, ਇਹ ਬੂਟੇ ਨੇ ਜਿਹੜੇ ਘਾਂ ਦੇ ਔਰ ਵੱਡੇ ਵੱਡੇ ਬੂਟੇ ਹੋ ਜਾਂਦੇ ਨੇ, ਅਸੀਂ ਬਣਾਈਆਂ ਜੀ ਉਹਨਾਂ ਦੀਆਂ ਝੋਪੜੀਆਂ, ਇਹ ਇਹਨਾਂ ਦੀਆਂ ਬਣਦੀਆਂ। ਅਤੇ ਇਹ ਜਿਹੜਾ ਖਲਾ ਹੈ ਬੂਟਾ, ਇਹਨੂੰ ਸਲੈਂਦਰ ਬੂਟਾ ਸਾਹ ਵੀ ਤੁਹਾਨੂੰ ਪਤਾ ਕਾਫੀ ਜ਼ਿਆਦਾ ਚੜਿਆ ਵਾ। ਬਾਈ ਸਲੀਮ ਅੱਗੋਂ ਅੱਗੋਂ ਜਾ ਰਿਹਾ, ਮੈਂ ਜਾ ਰਿਹਾ ਅਤੇ ਪਿੱਛੇ ਪਿੱਛੇ ਬਾਈ ਸਲੀਮ, ਬੜਾ ਤਰੀਕਾ ਜਲਦੀ ਟੁੱਟਦਾ ਖੁੱਬ ਆ ਨਾ, ਇਸ ਵਜ੍ਹਾ ਤੋਂ ਫਿਰ ਮੇਰੇ ਕੋਲ ਮੋਬਾਈਲ ਵੀ ਹੁੰਦਾ ਅਤੇ ਡਿੱਗ ਨਾ ਜਾਵਾਂ। ਬਾਕੀ ਵੀ ਵਾਰ ਜਿਹੜਾ ਪਹੁੰਚ ਚੁੱਕੇ ਹਾਂ ਜੀ ਵਾਪਸੀ ਘਰ, ਅਤੇ ਔਰ ਅੰਮੀ ਹੋਰੀ ਪਹੁੰਚ ਚੁੱਕੇ ਨੇ, ਇਹ ਪਿੱਛੇ ਸਾਡੀਆਂ ਵੱਲੀ ਖਲੀਆਂ ਨੇ, ਵੱਲਾਂ ਤੋਰੀ ਦੀਆਂ ਬਰੜੂ ਟੋ ਗਈ ਨਾਨੂ ਜਿਹੜਾ ਸੀ, ਇਨਸ਼ਾਲਾ ਜਿਸ ਟਾਈਮ ਆਪਣੀ ਜਗ੍ਹਾ ਸਿੱਧੀ ਕਰਨੀ ਉਸ ਟਾਈਮ ਪਾੜਦੇ ਸਾਂ, ਬਲਕਿ ਉਂਝ ਵੈਸੇ ਸੋਕਰੀਆਂ ਅਤੇ ਹੋਰ ਦਿਨ ਦੋ ਤਿੰਨ ਦੇ ਬਾਅਦ ਪਾੜਦੇ ਸਾਂ। ਇਹਦੀ ਅੰਮੀ ਹੋਰੀ ਵੀ ਆ ਚੁੱਕੇ ਨੇ, ਬਾਈ ਸਲੀਮ ਵੀ ਆ ਚੁੱਕਾ, ਅਤੇ ਹਜੇ ਤਾਈਂ ਜਿਹੜਾ ਅਸੀਂ ਆਪਣੇ ਪੱਕੇ ਕੋਠੇ ਦਾ ਤਾਲਾ ਕੋਈ ਨਹੀਂ ਖੋਲਿਆ, ਅਤੇ ਅਸੀਂ ਜਿਹੜਾ ਘਰ ਪਹੁੰਚ ਚੁੱਕੇ ਹਾਂ, ਅਤੇ ਨਾਲ ਅਸੀਂ ਬੱਧੀ ਹੋਈ ਆਈ ਤਾਰ, ਸੁਬਹਾ ਨਾਲ ਮੈਂ ਧੋਤੇ ਹਨ ਕੱਪੜੇ, ਅਤੇ ਉਹ ਖੋਲ੍ਹ ਲੈਂਦੇ ਹਾਂ ਕਿਉਂਕਿ ਉਹ ਬੁਰੀ ਲੱਗਦੀ ਹੈ ਤਾਰ ਵਿੱਚ। ਸਲੀਮ ਖੋਲ੍ਹ ਰਹੀ ਹੈ,
ਤੇ ਸਲੀਮ ਆਖ ਰਿਹਾ ਮੈਂ ਖੋਲ ਲਈਏ ਤੇ ਮੈਂ ਕੱਢ ਲੈਂਦੀ ਹਾਂ ਚਾਰ ਪਾਈਆਂ, ਪਹਿਲੇ ਤਾਂ ਕੱਢਦੇ ਹਾਂ ਸ਼ੈਡ ਦੇ ਹੇਠ ਵਾਲੀਆਂ ਜਿਹੜੀਆਂ ਅਸੀਂ ਸ਼ੈਡ ਇੱਟ ਪੈਂਦੇ ਹਾਂ ਤੇ ਮੁੜ ਕੜਸਾਂ ਅੰਦਰ ਸਾਰੇ ਚਾਰ ਪਾਈਆਂ ਦੇ ਕੱਪੜੇ ਚਾਲ ਤੇ ਇਹ ਵਾਲੀ ਜਿਹੜੀ ਸਾਰੀ ਅੰਮੀ ਉੱਤੇ ਰੱਖੀ ਆਈ ਸਾਣਾ, ਥੋੜ੍ਹੀ ਬਾਤੀਆਂ ਕਣੀਆਂ ਆਈਆਂ ਅਤੇ ਅੰਮੀ ਬਣਾਈ ਆਈ ਮੁੱਠੀ ਵੀ, ਮੁੱਠੀ ਨਵੀਂ ਬਣ ਚੁੱਕੀ ਹੈ। ਤੁਹਾਨੂੰ ਪਤਾ ਕਿ ਜਿਸ ਟਾਈਮ ਜ਼ਿਆਦਾ ਤਾਅ ਹੋਵੇ ਤਾਂ ਮੁੱਠੀ ਫਟ ਜਾਂਦੀ ਹੈ ਪੱਕ ਕੇ। ਅਤੇ ਅੰਮੀ ਹੋਰੀ ਰਹਿਣ ਦੀ ਚਾਰ ਪਾਈਆਂ ਪਾ ਇੱਥੇ, ਬਾਈ ਸਲੀਮ ਹੋਰੀ ਖੋਲ ਲੈਣ ਤਾਲਾ। ਚਾਰ ਪਾਈ ਇੱਕ ਤਾਂ ਮੈਂ ਲਈ ਪਾਥ, ਦੂਸਰਾ ਮੈਂ ਕੱਢ ਲੈਂਦੀ ਹਾਂ ਪੱਖਾ। ਹਾਂਜੀ ਪੱਖਾ ਕੱਢ ਲਓ ਅਤੇ ਫਿਰ ਆਪਾਂ ਦੂਸਰੀ ਚਾਰ ਪਾਈਆਂ ਕੱਢ ਲੈਂਦੇ ਰਲਾ, ਜਿਹੜਾ ਬਲਫ ਵੀ ਬਲ ਚੁੱਕਾ। ਅਤੇ ਤੁਹਾਨੂੰ ਪਤਾ ਕਾਫ਼ੀ ਜ਼ਿਆਦਾ ਸ਼ਾਮ ਹੋ ਰਹੀ, ਜਿਹੜਾ ਬਾਹਰਲਾ ਬਲਫ ਹੈ ਨਾ ਅਸੀਂ ਕਿਚਨ ਵਾਲਾ ਇਹ ਵੀ ਚਲਾ ਦਿੰਦੇ ਹਾਂ ਅਤੇ ਸ਼ਾਮ ਹੋ ਚੁੱਕੀ। ਸ਼ਾਮ ਨੂੰ ਅਸੀਂ ਇੱਥੋਂ ਚੁੱਕੇ ਹਾਂ ਵਾਪਸੀ ਘਰ, ਅੰਮੀ ਕਰਨਾ ਜੀ ਖਾਣੇ ਪੀਣੇ ਦਾ ਇੰਤਜ਼ਾਮ ਅਤੇ ਇਸੇ ਵਲੋਗ ਦਾ ਕਰਨ ਦੇ ਪਏ ਥਾਂ। ਐਂਡ ਅੱਜ ਦੀ ਵੀਡੀਓ ਸਾਡੀ ਜਿਹੜੀ ਨਾ 12.5 ਮਿੰਟਾਂ ਦੀ ਆਈ ਅਤੇ ਮੇਰੇ ਵੱਲ ਅੱਜ ਦਾ ਵਲੋਗ ਦਾ ਕਰਨ ਦੇ ਪਏ ਥਾਂ। ਐਂਡ ਮੇਰੇ ਵਲੋਗ ਤੁਹਾਨੂੰ ਚੰਗਾ ਲੱਗੋ ਅਸੀਂ ਮੇਰੇ ਟਿਕਟੋਕ ਦੀ ਆਈਡੀ ਸਪੋਰਟ ਕੀਤੀ ਕਰੋ, ਬੱਗੀ ਫੈਮਿਲੀ 547 ਮੇਰੇ ਚੈਨਲ ਸਪੋਰਟ ਕੀਤੀ ਕਰੋ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕੀਤਾ ਕਰੋ। ਸੁਬਹ ਨੈਕਸਟ ਡੇ ਮਿਲਸਾਂ, ਅੱਲਾ ਹਾਫਿਜ਼। ਅੱਲਾ ਹਾਫਿਜ਼।